ਨਾਂ ਹੈ ਤੁਹਾਡਾ? ਅੱਲਾ ਹੀ ਤਾਏ ਕੀ ਕੰਮ ਕਰਦੇ ਹੋ? ਰਬੜ ਸ਼ੀਟ ਦੀ ਫੈਕਟਰੀ। ਰਬੜ ਸ਼ੀਟ ਦੀ ਫੈਕਟਰੀ 'ਚ? ਹਾਂਜੀ। ਤੇ ਕੀ ਹੋਇਆ ਸੀ ਇੱਥੇ? ਇਹ ਜੀ ਵਜ਼ਨ ਚੁੱਕਿਆ ਸੀ ਕਿੰਨਾ ਵਜ਼ਨ ਚੁੱਕਿਆ? 120 ਕਿਲੋ। ਉਹ ਗਲਤ ਐਂਗਲ 'ਚ ਚੁੱਕਿਆ ਗਿਆ ਵਜ਼ਨ? ਹਾਂਜੀ। ਅੱਛਾ, ਤੇ ਇਸ ਵਜ੍ਹਾ ਤੋਂ ਨਾ ਇਸ ਤਰ੍ਹਾਂ ਲਿਫਟ ਕੇ ਚੁੱਕਿਆ ਹੋਣਾ ਜੀ? ਹਾਂਜੀ, ਹਾਂ ਕੰਡ ਤੇ ਹੀ। ਹਾਂ। ਤੇ ਸਾਡਾ ਕਿਹਨੇ ਦੱਸਿਆ ਜੀ? ਵਜ਼ੀਰ ਇੱਥੇ ਦਾ ਸਾਹਿਬ ਨੇ। ਮਜੀਦ ਸਾਹਿਬ ਨੇ ਦੱਸਿਆ ਸੀ? ਹਾਂਜੀ। ਅੱਛਾ ਅੱਛਾ। ਤੇ ਇਹ ਕੋਈ ਟੀਕੇ ਸ਼ੀਕੇ ਕੋਈ ਡਾਕਟਰ ਕੋਲ ਵੀ ਗਏ? ਹਾਂਜੀ ਹਾਂਜੀ, 5-6 ਟੀਕੇ ਲਵਾਏ ਨੇ। ਹਾਂ, ਤੇ ਕੋਈ ਨਹੀਂ ਆਰਾਮ ਆਇਆ? ਨਹੀਂ ਜੀ। ਚਲੋ ਠੀਕ। ਸਾਰੇ ਐਂਗਲ ਤੁਹਾਡੇ ਦਰੁਸਤ ਕਰ ਦਿੰਦੇ ਆ। ਜਿਹੜੀ ਜਿਹੜੀ ਚੀਜ਼ ਸੇ ਹੈ ਨਾ ਦਰਦਾਂ ਦੁਰਦਾਂ ਉਹ ਖਤਮ ਕਰ ਦਿੰਦੇ ਆ। ਜੀ ਬਸ ਉੱਥੇ ਹੀ ਹੋਰ ਦਰਦ ਨਹੀਂ। ਹੁਣ ਤੁਸੀਂ ਆਣਾ ਮੈਨੂੰ ਫਲਾਣੀ ਜਗ੍ਹਾ ਤੇ ਵੀ ਦਰਦ ਹੈ ਨਹੀਂ ਨਹੀਂ। ਹਲਾ ਫਿਰ ਛੱਡੋ ਬੋ। ਬਿਲਕੁਲ ਢਿੱਲਾ ਛੱਡ ਦਿਓ ਜਿਸਮ। ਠੀਕ ਹੈ। ਬਿਲਕੁਲ ਢਿੱਲਾ ਛੱਡ ਦਿਓ। ਲੱਤਾਂ ਇੱਥੇ ਹੀ ਜਮਾ ਦਿਓ, ਪਿੱਛੇ ਆ ਜਾਓ। ਲੱਤਾਂ ਨੂੰ ਲਾਣਾ ਨਹੀਂ ਹੈ, ਐਂ ਪਿੱਛੇ ਆ ਜਾਓ। ਬੈਠ। ਇਹ ਜਿਸ ਟਾਈਮ ਵੀ ਖਰਾਬ ਹੁੰਦਾ ਹੈ ਨਾ ਕੋਈ ਵੀ, ਉਹ ਸਾਰਾ ਉੱਤੋਂ ਲੈ ਕੇ ਥੱਲੇ ਤੱਕ ਐਂਗਲ ਸਿੱਧਾ ਕਰਨਾ ਹੁੰਦਾ। ਇਹ ਉਹ ਤਾਂ ਕਰ ਰਹੇ ਹਾਂ, ਠੀਕ ਹੈ? ਮਤਲਬ ਪਰੇਸ਼ਾਨ ਹੋ ਜਾਏ। ढिली हर चीज टाइट नहीं करनी। ठीक है। आवाज़ां आ रही हैं जी? हाँ जी। ਤੁਹਾਡੇ ਖੁਦ ਤੱਕ ਆ ਰਹੀਆਂ, ਨਹੀਂ ਆ ਰਹੀਆਂ। ਢਿੱਲਾ ਬਿਲਕੁਲ ਛੱਡ ਦੇ ਜਿਸਮ। ढिल्ला बिल्कुल जिस्म छाड़ दे। ऐसे सही दर्द है कि ऐसे से? अच्छा मेन ये ਇੱਥੇ ਦਰਦ ਹੈ। सेंटर हाँ जी। पीछे छोड़ो। ए हाँ जी। हां, ढिल्ला छाड़ दे।
ਬਾਹਰ ਕੱਢੋ, ਇਸ ਤਰ੍ਹਾਂ ਰੱਖੋ, ਠੀਕ ਹੈ। ठीक है। ਟਾਈਟ ਨਾ ਕਰੋ ਜਿਸਮ। ਜਿਸਮ ਟਾਈਟ ਨਹੀਂ ਕਰਨਾ। ठीक है जी। ਜਿਸਮ ਟਾਈਟ ਕੀਤਾ ਤੁਸੀਂ ਢਿੱਲਾ ਛੱਡੋ ਐਂ। ਢਿੱਲਾ ਛੱਡਣਾ। ठीक है। ਢਿੱਲਾ ਛੱਡ ਦਿਓ ਜਿਸਮ, ਬਿਲਕੁਲ ਢਿੱਲਾ। ठीक है। ਇੱਥੇ ਦਰਦ ਸੱਜਣਾ। हाँ जी। ਢਿੱਲਾ। ठीक है।